रेस्टोरेंट के होर की नवी चीज़ा जीडिया ने कस्टमरस को मिलनगियाँ और पुराना स्वाद कूलर पिज़्ज़े वाला मिलेगा। स्वाद तो बिल्कुल नाल है ही है वो असी काफ़ी नवी चीज़ा इनवेंट की हैं। लाइक एक असी बर्गर लॉन्च किया चीज़ी सिंह जिंद टिक्की ना तो आलू की है ना वैजिटेबल्स की है वो लिक्विड चीज़ की है सारी जो तुम बर्गर खाओगे जो लिक्विड चीज़ निकलेगा। रेस्टोरेंट नहीं तैयार किया असी एक फ्रेंचाइजी मॉडल तैयार किया ताकि जो साडा पंजाब का यूथ है उन्होंने नाल जोड़ के असी हर पंजाब के स्टेट विच ते पंजाब तो बाहर भी असी हर जगह फ्रेंचाइजीज़ नूं स्टार्ट कर सकीए। एंड इहदे विच ये बेस्ट चीज़ ये है कि कुल्लड़ साडी अपनी इनवेंशन है। तुहानू जुड़ना चाहुंदा है तो किस तरह तुहाडे नाल जुड़ सकदे? असी दो दिन बाद एक वैबसाइट लॉन्च करन लगे हाँ। वैबसाइट के उत्ते डायरेक्ट मेल कर सकते हो जो तुम इंटरस्टड हो बड़े उत्ते कुछ क्वेश्चन पुट किए जाएंगे दैन उस सारी क्वारीज तुहाडी होएगी क्लीयर एंड दैन फिर एक साडी टीम होएगी जो इन्हां सारियां चीज़ों में बंदा ना चाह के भी अपने आप को रोक नहीं पाता कुछ चीज़ा जो हाइपर हो जाते। मान लो अगर तुम खड़े हो आप है ना सिंपल जी गल खड़े तुम एज अ कस्टमर साढ़े को आए हो तुहाडे नाल आके कोई बदतमीजी करेगा हूँ मैं चुप करके बैठना वा तो फिर वो मेरे लिए गलत हो जाता है ना। एंड दैन उदा की कोई वीडियो सामने आ जाती है तो लोग कहें कि कॉन्ट्रोवर्सियाँ करते हैं बट असल सच वो पिछले का की है जी आते जो खड़ा से उन्होंने पता है या सानू पता है या उ सिचुएशन जेकर तुसी जलंधर दे विच रहिंदे हो ते खाण पीण दे शौकीन हो तो एवें नहीं हो सकता कि तुसी जलंधर दे कुल्लड़ पिज़्ज़ा ना आए हो। कुल्लड़ पिज़्ज़ा चाहे तुसी कुल्लड़ पिज़्ज़ा टेस्ट करन नूं लैके आए हो या फिर वायरल कपल नूं मिलन दे लई आए हो। सत श्री अकाल तुसी देख रहे हो पंजाबी बुलेटिन ते मैं भावना शर्मा इस वेले मैं मौजूद हाँ जलंधर दे कुल्लड़ पिज़्ज़ा वायरल कपल दे नवे रेस्टोरेंट दे बाहर। तुसी वेख सकदे हो कि किस तरह एक नवा रेस्टोरेंट जिहड़ा आ उह खोलिया गया है कुछ ही दूरी दी कदमा की दूरी के उत्ते ये रेस्टोरेंट जिहड़ा आ खोलिया गया है क्योंकि जिहड़े लोग पसंद करते हैं कुल्लड़ पिज़्ज़ा नूं वायरल कपल नूं उन्हां दे लई बहुत ही सहूलत दे लई इह जगह जिहड़ी आ उह चुनी गई है ताकि ज़्यादा दूर उन्हां नूं ना जाना पवे नेड़े नेड़े वाली जगह दे विच ही रेस्टोरेंट जिहड़ा आ खोलिया गया है। असीं गल्लबात करांगे वायरल कपल दे नाल ते जाणांगे कि उन्हां दा किहो जिहा सफर रहा इत्थे तक दा ते नाल जाणांगे कि नवे रेस्टोरेंट दे विच होर कीहड़ियां-कीहड़ियां नवीं चीज़ां जिहड़ियां ने उह सानूं मिलणगियां। सो असी रेस्टोरेंट के अंदर मौजूद हाँ तो तुसी वेख सकते हो कि काफ़ी कंफर्टेबल जगह जिहड़ी आ उह इत्थे पूरे रेस्टोरेंट दे विच तुसी देख सकते हो कि काफ़ी अच्छी डेकोरेशन जिहड़ी है कीती गई है। साडे नाल इस वेले वायरल कपल मौजूद है। सब तो पहले तुहाडा बहुत बहुत स्वागत है सर ते मैम पंजाबी बुलेटिन। थैंक यू जी। थैंक यू सर। तुहानू बहुत बहुत मुबारक नवी शॉप दे लई नवे रेस्टोरेंट दे लई। थैंक यू सो मच मैम। दसो कि नवे रेस्टोरेंट दे विच होर की नवीं चीज़ा जिहड़ियां ने उह कस्टमरस नूं मिलणगियां उह पुराना स्वाद कुल्लड़ पिज़्ज़े वाला मिलेगा? कुल्लड़ पिज़्ज़े दा स्वाद तो बिल्कुल नाल है ही है वो नाल असी काफ़ी नवी चीज़ा इनवेंट की हैं। लाइक एक असी बर्गर लॉन्च किया चीज़ी सिंह जिंद टिक्की ना तो आलू की है ना वैजिटेबल्स की है वो लिक्विड चीज़ की है सारी जो तुम बर्गर खाओगे जो लिक्विड चीज़ निकलेगा वो भी नवी चीज़ा जानू पिज़्ज़ा स्टार्ट किया है गार्लिक ब्रैड है बाकी कुछ चीज़ा तुम्हें ये दसनगे होट कॉफी वगैरह होट होट चीज़ा ये दसनगे। हाँ जी आप होट कॉफी और शेक्स के भी काफ़ी चीज़ा मॉकटेल्स वगैरह और जे डाइट ज़्यादा पसंद करते हैं जिदा न्यूटेला अपने को शेक आ सारिया चीज़ा भी अपने को अवेलेबल से। कस्टमर काफ़ी पसंद करते जो तुम खुद बना के उन्होंने कूलर पिज़्ज़ा सर्व करते थे उन्होंने को जाके खड़े होंगे थोड़े गल्ला करते क्योंकि तुम काफ़ी पसंद करते हैं लोग यही चीज़ा मिलनगियाँ? बिल्कुल जरूर मिलनगियाँ क्योंकि यह नहीं है कि असी जे हम रेस्टोरेंट के अंदर आ गए तो आप कस्टमर इंट्रैक्शन खत्म कर देंगे असी हर कस्टमर उदा ही मिलेंगे जिदा पहले मिलते थे। देख सकते क्योंकि हजे भी तुम कंप्यूटर से बिल वगैरह सारे तुम आप क्रिएट कर जी। हाँ जी जेकर नवे रेस्टोरेंट की गल करिए तो सानू एक बार झाक तो जरूर मरवानी चाहिए कि सारे कस्टमर्स जिहड़े ने वो देखण ते जल्द तो जल्द विजिट करन। सो इस वेले असी रेस्टोरेंट के अंदर मौजूद हाँ तो सानू हुण एक पूरी झाक जिहड़ी आ वो मरवाई जाएगी पूरे रेस्टोरेंट की। तो पुराना जिहड़ा रेस्टोरेंट आ वो चल ही जाएगा नाल नाल या वो बंद होने वाले विच असी कुछ कुछ होर चीज़ें ऐड करांगे वो अलग ही होणगियां वो चीज़ें भी बहुत बेस्ट होणगियां। आ जाओ किस तरह काफी कंफर्टेबल जगह है जेकर तुसी पार्टी वगैरह भी करना चाहते हो तो पूरा हॉल है उसके लिए भी है हजे मिसिंग है कुछ कर रहे हैं हजे थोड़ा वॉल्स कुछ थोड़ी डिजाइनिंग होनी है एक्चुअल टाइम नहीं इन्ना मिल पा रहा कि कुछ चीज़ों को कवर कर लिए क्योंकि कस्टमर्स का प्यार होंगे तुम्हें पता फिर यह होंगे कि किसी वापस नहीं मोड़ा जाता अगर इन चीज़ों को करते हैं फिर दूसरी चीज़ों वाले अच्छा हजे ओपनिंग नहीं हुई थी कस्टमर्स वास्ते हजे परसों ही हुई थी बट यह कि कस्टमर्स साढ़े को लड़ रहे थे कहते तुम वीडियोज़ पा दी हैं मतलब असी ओपनिंग तो एक दिन का गैप पा लिया ओपनिंग तो बाद किचन का ता करके फिर उन्होंने ये लग्या कि तुसी ओपनिंग ता रोला पा दिता बट तुसी कुछ खवा नहीं रहे फिर मैं कहा नहीं पहले तुसी बैठो सर्व करना स्टार्ट कर दिता मतलब कि आज पहला दिन है कि कस्टमर खा आज इतने फर्स्ट डे है जी।
ਹਾਂਜੀ ਇਹੋ ਜਿਹਾ ਰਿਸਪੋਂਸ ਮਿਲ ਰਿਹਾ ਤੁਹਾਨੂੰ ਅੱਜ ਪਹਿਲੇ ਦਿਨ ਮਿਲ ਰਿਹਾ ਵਾਹਿਗੁਰੂ ਜੀ ਦੀ ਕਿਰਪਾ ਨਾਲ ਬਹੁਤ ਅੱਛਾ ਰਿਸਪੋਂਸ ਮਿਲ ਰਿਹਾ ਤੁਹਾਨੂੰ ਇੱਕ ਝਾਕ ਮਰਵਾ ਦਿੰਦੇ ਹਾਂ ਉੱਪਰਲੇ ਪੋਰਸ਼ਨ ਦੀ ਕਿ ਕਾਫੀ ਵੱਡੀ ਜਗ੍ਹਾ ਕਾਫੀ ਖੁੱਲ੍ਹੀ ਸਪੇਸ ਆ ਜੇਕਰ ਤੁਸੀਂ ਬਰਥਡੇ ਪਾਰਟੀਜ਼ ਕਿੱਟੀ ਪਾਰਟੀਜ਼ ਵਗੈਰਾ ਇੰਜੋਏ ਕਰਨਾ ਚਾਹੁੰਦੇ ਹੋ ਅਤੇ ਸੋਨੇ ਤਾਂ ਸੁਹਾਗਾ ਹੋਊਗਾ ਕਿ ਕਿੱਟੀ ਪਾਰਟੀ ਬਰਥਡੇ ਪਾਰਟੀ ਉਹ ਵੀ ਵਾਇਰਲ ਕਪਲ ਦੇ ਨਾਲ ਹੈਂਡੀ ਸਾਡੇ ਕੁਝ ਫਰੇਮਸ ਹੈ ਅਸੀਂ ਇਹਦੇ ਨਾਲ ਇੱਕ ਚੀਜ਼ ਹੋਰ ਸਟਾਰਟ ਕੀਤੀ ਹੈ ਇੱਕ ਤਾਂ ਸਾਡਾ ਇੱਕ ਕਾਊਂਟਰ ਹੈ ਹੀ ਹੈ ਜਿੱਦਾਂ ਮਤਲਬ ਸਾਡਾ ਇੱਕ ਕੈਫੇ ਹੈ ਹੀ ਹੈ ਅਸਲ 'ਚ ਇਹ ਸਿਰਫ ਇੱਕ ਰੈਸਟੋਰੈਂਟ ਨਹੀਂ ਤਿਆਰ ਕੀਤਾ ਅਸੀਂ ਇੱਕ ਫਰੈਂਚਾਈਜ਼ੀ ਮਾਡਲ ਤਿਆਰ ਕੀਤਾ ਹੈ ਤਾਂ ਕਿ ਜੋ ਸਾਡਾ ਪੰਜਾਬ ਦਾ ਯੂਥ ਹੈ ਉਹਨੂੰ ਨਾਲ ਜੋੜ ਕੇ ਅਸੀਂ ਹਰ ਪੰਜਾਬ ਦੇ ਸਟੇਟ ਵਿੱਚ ਅਤੇ ਪੰਜਾਬ ਤੋਂ ਬਾਹਰ ਵੀ ਅਸੀਂ ਹਰ ਜਗ੍ਹਾ ਫਰੈਂਚਾਈਜ਼ੀਜ਼ ਨੂੰ ਸਟਾਰਟ ਕਰ ਸਕੀਏ ਆਪਣੀ ਐਂਡ ਇਹਦੇ ਵਿੱਚ ਇਹ ਹੈ ਬੈਸਟ ਚੀਜ਼ ਇਹ ਹੈ ਕਿ ਕੁੱਲੜ ਸਾਡੀ ਆਪਣੀ ਇਨਵੈਂਸ਼ਨ ਹੈ ਐਂਡ ਦੈਨ ਕਿਉਂਕਿ ਬਾਕੀ ਜਿੱਦਾਂ ਹੁਣ ਤੁਹਾਨੂੰ ਪਤਾ ਕਾਫੀ ਆਉਂਦੀਆਂ ਫਰੈਂਚਾਈਜ਼ੀਆਂ ਜਿੱਦਾਂ ਕੁਛ ਚਾਏ ਸੀ ਚਾਏ ਟੂ ਚਾਏ ਚੱਲੀ ਜਾ ਰਹੀਆਂ ਕੁਛ ਕੌਫੀ ਟੂ ਕੌਫੀ ਚੱਲ ਰਹੀਆਂ ਬਟ ਇਹ ਹੈ ਕਿ ਸਾਡੇ ਕੋਲ ਕੁਛ ਪੀਜ਼ਾ ਟੂ ਪੀਜ਼ਾ ਵੀ ਚੱਲ ਰਹੀਆਂ ਕੁਛ ਬਰਗਰ ਟੂ ਬਰਗਰ ਚੱਲ ਰਹੀਆਂ ਬਟ ਇੱਥੇ ਕੁੱਲੜ ਪੀਜ਼ਾ ਦਾ ਕੋਈ ਕੰਪੈਰੀਜ਼ਨ ਨਹੀਂ ਹੈ ਤਾਂ ਦੈਨ ਆਪਾਂ ਇਹ ਫਰੈਂਚਾਈਜ਼ੀ ਮੈਂ ਚਾਹੁੰਦਾ ਕਿ ਸਾਡੇ ਪੰਜਾਬੀ ਹਰ ਜਗ੍ਹਾ ਜਾ ਕੇ ਮੇਰੇ ਨਾਲ ਮਿਲ ਕੇ ਹਰ ਫਰੈਂਚਾਈਜ਼ੀ 'ਤੇ ਕੰਮ ਕਰਨ ਤੁਹਾਡੇ ਨਾਲ ਜੁੜਨਾ ਚਾਹੁੰਦਾ ਆ ਤਾਂ ਉਹ ਕਿਸ ਤਰ੍ਹਾਂ ਤੁਹਾਡੇ ਨਾਲ ਜੁੜ ਸਕਦਾ ਔਰ ਕਿਸ ਤਰ੍ਹਾਂ ਦੇ ਉੱਤੇ ਅਸੀਂ 2 ਦਿਨ ਬਾਅਦ ਇੱਕ ਵੈਬਸਾਈਟ ਲਾਂਚ ਕਰਨ ਲੱਗੇ ਹਾਂ ਵੈਬਸਾਈਟ ਦੇ ਉੱਤੇ ਤੁਸੀਂ ਡਾਇਰੈਕਟ ਮੇਲ ਕਰ ਸਕਦੇ ਹੋ ਜੇ ਤੁਸੀਂ ਇੰਟਰਸਟਡ ਹੋ ਤੁਹਾਡੇ ਉੱਤੇ ਕੁਝ ਕੁਐਸਚਨ ਪੁੱਟ ਕੀਤੇ ਜਾਣਗੇ ਦੈਨ ਉਸ ਸਾਰੀ ਕੁਆਰੀਜ਼ ਤੁਹਾਡੀ ਹੋਏਗੀ ਕਲੀਅਰ ਐਂਡ ਦੈਨ ਫਿਰ ਇੱਕ ਸਾਡੀ ਟੀਮ ਹੋਏਗੀ ਜੋ ਇਹਨਾਂ ਸਾਰੀਆਂ ਚੀਜ਼ਾਂ ਨੂੰ ਕਲੀਅਰ ਕਰੇਗੀ ਕੁੱਲੜ ਪੀਜ਼ਾ ਜਲੰਧਰ ਦੇ ਹੁਣ ਵੱਖ ਵੱਖ ਹਿੱਸਿਆਂ ਦੇ ਵਿੱਚ ਵੀ ਖੁੱਲ੍ਹੇਗਾ ਜਾਂ ਆਲ ਓਵਰ ਪੰਜਾਬ ਦੇ ਵਿੱਚ ਹਰ ਸ਼ਹਿਰ ਦੇ ਵਿੱਚ ਸਾਡਾ ਵਿਜ਼ਨ ਇਹੀ ਹੈ ਕਿ ਹਰ ਸ਼ਹਿਰ ਸਿਰਫ ਇੱਕ ਹੀ ਆਊਟਲੈਟ ਰਹੇ ਅਸੀਂ ਇੱਕ ਤੋਂ 4 ਨਹੀਂ ਕਰਨਾ ਚਾਹੁੰਦੇ ਬਿਕੋਜ਼ ਜਦੋਂ ਇੱਕ ਖੁੱਲ੍ਹੇਗਾ ਤਾਂ ਸਾਰਿਆਂ ਦਾ ਕ੍ਰੇਜ਼ੀ ਜ਼ਿਆਦਾ ਰਹੂਗਾ ਇਹੀ ਹੋਣਾ ਚਾਹੀਦਾ ਕਿ ਜੀ ਯੂਥ ਵੀ ਸਾਡੇ ਨਾਲ ਕੋਈ ਜੁੜਦਾ ਜਿੱਦਾਂ ਕਿ ਇਹਨਾਂ ਨੇ ਕਿਹਾ ਕਿ ਪੰਜਾਬੀ ਬਾਹਰ ਨਾ ਜਾਣ ਬਟ ਪੰਜਾਬ 'ਚ ਰਹਿ ਕੇ ਕੰਮ ਕਰਨ ਸੋ ਸਾਡਾ ਮਕਸਦ ਇਹੀ ਹੈ ਕਿ ਇੱਕ ਸ਼ਹਿਰ ਦੇ ਵਿੱਚ ਇੱਕ ਆਊਟਲੈਟ ਹੋਏਗਾ ਅਤੇ ਸਾਹਮਣੇ ਵਾਲਾ ਬੰਦਾ ਜਿਹਨੇ ਫਰੈਂਚਾਈਜ਼ੀ ਲਈ ਉਹਨੂੰ ਵੀ ਬੈਨੀਫਿਟ ਹੋਏਗਾ ਅਤੇ ਯੂਥ ਇਸੇ ਤਰੀਕੇ ਅੱਗੇ ਆਏਗਾ ਕਿਹੋ ਜਿਹਾ ਮਹਿਸੂਸ ਕਰ ਰਹੇ ਹੋ ਇੱਕ ਛੋਟੀ ਜਿਹੀ ਦੁਕਾਨ ਤੋਂ ਕਹਿ ਸਕਦੇ ਆ ਕਿ ਸ਼ੁਰੂ ਕੀਤਾ ਸੀ ਉਸ ਵੇਲੇ ਸੋਚਿਆ ਵੀ ਨਹੀਂ ਹੋਣਾ ਕਿ ਪਰਮਾਤਮਾ ਨੇ ਇਸ ਮੁਕਾਮ ਤੇ ਪਹੁੰਚਾਇਆ ਬਿਲਕੁਲ ਇਹ ਤਾਂ ਹੈ ਅਸੀਂ ਇੱਕ ਚੀਜ਼ ਤੁਹਾਨੂੰ ਹੋਰ ਦੱਸਦੇ ਹਾਂ ਅਸੀਂ ਨਾਲ ਇੱਧਰ ਇੱਕ ਸਾਡਾ ਸਟੂਡੀਓ ਹੈ ਟੈਟੂ ਸਟੂਡੀਓ ਜਿੱਦਾਂ ਤੁਸੀਂ ਇਹ ਟੈਟੂਸ ਵਗੈਰਾ ਬਣਾਉਂਦੇ ਹੋ ਮੇਰੀ ਛੋਟੀ ਸਿਸਟਰ ਹੈ ਉਹ ਟੈਟੂ ਆਰਟਿਸਟ ਹੈ ਉੱਪਰ ਨਾਲ ਨਾਲ ਤੁਸੀਂ ਆਪਣਾ ਮਾਹੌਲ ਖਾ ਪੀ ਵੀ ਸਕਦੇ ਹੋ ਨਾਲ ਤੁਸੀਂ ਟੈਟੂਸ ਵਗੈਰਾ ਕੋਈ ਕ੍ਰੀਏਟਿਵ ਆਰਟਸ ਬਣਾਉਣੇ ਹੁੰਦੇ ਉਹ ਵੀ ਬਣਵਾ ਸਕਦੇ ਹੋ ਸੋਨੇ ਅਤੇ ਸੁਹਾਗਾ ਖਾਓ ਵੀ ਔਰ ਟੈਟੂ ਵਾਲਾ ਸ਼ੌਂਕ ਵੀ ਇੱਕ ਜਗ੍ਹਾ ਦੇ ਉੱਤੇ ਪੂਰਾ ਹੋ ਸਕਦਾ ਚੀਜ਼ਾਂ ਅਸੀਂ ਅਵੇਲੇਬਲ ਕੀਤੀਆਂ ਕਾਫੀ ਕੁਝ ਤੁਸੀਂ ਉਤਾਰ ਚੜਾਵ ਦੇਖੇ ਆਪਣੇ ਹੁਣ ਤੱਕ ਦੇ ਸਫ਼ਰ ਦੇ ਵਿੱਚ ਚਾਹੇ ਉਹ ਤੁਹਾਡੇ ਕਿਸੇ ਵੀ ਤਰ੍ਹਾਂ ਦੀ ਕੰਟਰੋਵਰਸੀ ਹੋਵੇ ਚਾਹੇ ਉਹ ਤੁਹਾਡੇ ਆਪਦੀ ਕੋਈ ਪਰਸਨਲ ਲੜਾਈ ਕਿਸੇ ਵੀ ਮੁੱਦੇ ਨੂੰ ਲੈ ਕੇ ਹੋਵੇ ਹੁਣ ਜਗ੍ਹਾ ਚੇਂਜ ਕੀਤੀ ਆ ਨਵੀਂ ਸ਼ੁਰੂਆਤ ਕਰਨ ਜਾ ਰਹੇ ਹੋ ਕੁਝ ਨਵਾਂ ਥੋਟ ਦਿਮਾਗ ਦੇ ਵਿੱਚ ਹੋਵੇ ਕਿ ਹਾਂ ਜੋ ਗਲਤੀਆਂ ਪਹਿਲਾਂ ਹੋ ਚੁੱਕੀਆਂ ਜਾਂ ਫਿਰ ਕਿਸੇ ਦੇ ਨਾਲ ਝਗੜਾ ਕਿਸੇ ਵੀ ਵਜ੍ਹਾ ਤੋਂ ਹੋਵੇ ਉਹ ਸਭ ਭੁਲਾ ਕੇ ਅੱਗੇ ਚੱਲਾਂਗੇ ਅਸੀਂ ਐਕਚੁਅਲ 'ਚ ਨਾ ਸ਼ੁਰੂ ਤੋਂ ਹੀ ਵੈਸੇ ਤਾਂ ਅਸੀਂ ਇਹਨਾਂ ਚੀਜ਼ਾਂ ਤੋਂ ਦੂਰ ਰਹਿਣ ਦੀ ਕੋਸ਼ਿਸ਼ ਕੀਤੀ ਹੈ ਬਟ ਕਦੇ ਕਦੇ ਨਾ ਕੁਛ ਚੀਜ਼ਾਂ ਇੱਦਾਂ ਦੇ ਹੋ ਜਾਂਦੀਆਂ ਕਿ ਬੰਦਾ ਨਾ ਚਾਹ ਕੇ ਵੀ ਆਪਣੇ ਆਪ ਨੂੰ ਰੋਕ ਨਹੀਂ ਪਾਉਂਦਾ ਕੁਛ ਚੀਜ਼ਾਂ ਜਦੋਂ ਹਾਈਪਰ ਹੋ ਜਾਂਦੇ ਮੰਨ ਲਓ ਅਗਰ ਤੁਸੀਂ ਖੜੇ ਹੋ ਆਪਾਂ ਹਨਾ ਸਿੰਪਲ ਜਿਹੀ ਗੱਲ ਖੜੇ ਹਾਂ ਤੁਸੀਂ ਐਜ਼ ਅ ਕਸਟਮਰ ਸਾਡੇ ਕੋਲ ਆਏ ਹੋ ਤੁਹਾਡੇ ਨਾਲ ਆ ਕੇ ਕੋਈ ਬਦਤਮੀਜ਼ੀ ਕਰੇਗਾ ਹੁਣ ਮੈਂ ਚੁੱਪ ਕਰਕੇ ਬੈਠਣਾ ਵਾ ਤਾਂ ਫਿਰ ਉਹ ਮੇਰੇ ਲਈ ਗਲਤ ਹੋ ਜਾਂਦਾ ਹਨਾ ਐਂਡ ਦੈਨ ਉਦਾਂ ਦੀ ਕੋਈ ਵੀਡੀਓ ਸਾਹਮਣੇ ਆ ਜਾਂਦੀ ਹੈ ਤੇ ਲੋਕ ਕਹਿੰਦੇ ਕਿ ਇਹ ਕੰਟਰੋਵਰਸੀਆਂ ਕਰਦੇ ਆ ਬਟ ਅਸਲ ਦੇ ਵਿੱਚ ਸੱਚ ਉਹਦੇ ਪਿੱਛੇ ਦਾ ਕੀ ਇਹ ਜੀ ਆ ਤੇ ਜਿਹੜਾ ਉੱਥੇ ਖੜਾ ਸੀ ਉਹਨੂੰ ਪਤਾ ਹੈ ਜਾਂ ਸਾਨੂੰ ਪਤਾ ਹੈ ਜਾਂ ਉੱਥੇ ਦੀ ਸਿਚੁਏਸ਼ਨ ਜੋ ਕੋਲ ਖੜਾ ਉਹੀ ਜਾਣ ਸਕਦਾ ਕਈ ਵਾਰੀ ਇਹ ਨਾਮ ਵੀ ਦੇ ਦਿੱਤਾ ਜਾਂਦਾ ਹੈ ਕਿ ਇਹ ਮਤਲਬ ਕਿ ਜਾਣ ਕੇ ਕੰਟਰੋਵਰਸੀ ਕ੍ਰੀਏਟ ਕਰਦੇ ਆ ਇੱਦਾਂ ਜਾਣ ਕੇ ਦੇਖੋ ਅਗਰ ਕੋਈ ਚੀਜ਼ ਜਾਣ ਕੇ ਹੋਵੇ ਨਾ ਤਾਂ ਪਰਮਾਤਮਾ ਦਾ ਸਾਥ ਨਹੀਂ ਦਿੰਦਾ ਕਿਉਂਕਿ ਨਾ ਸੱਚ ਦਾ ਸਾਥ ਪਰਮਾਤਮਾ ਦਿੰਦਾ ਝੂਠ ਦਾ ਨਹੀਂ ਦਿੰਦਾ ਅਗਰ ਅਸੀਂ ਸੱਚੇ ਹਾਂ ਤਾਂ ਹੀ ਪਰਮਾਤਮਾ ਸਾਥ ਦਿੰਦਾ ਤੁਸੀਂ ਬਾਰ ਬਾਰ ਨਿਊਜ਼ ਕਵਰ ਕਰਨ ਲਈ ਆਉਂਦੇ ਹੋ ਤੁਸੀਂ ਆਈ ਥਿੰਕ ਮੇਰੇ ਸਾਹਮਣੇ ਹੁਣ ਤੱਕ ਸਾਡੇ ਕਾਫੀ ਇੰਟਰਵਿਊਜ਼ ਪਹਿਲੇ ਵੀ ਲੈ ਚੁੱਕੇ ਹੋ ਉਹਦਾ ਰੀਜ਼ਨ ਇਹੀ ਹੈ ਕਿ ਪਰਮਾਤਮਾ ਸਾਥ ਦੇ ਰਿਹਾ ਤੁਹਾਨੂੰ ਭੇਜ ਰਿਹਾ ਕਿ ਨਹੀਂ ਤੁਹਾਨੂੰ ਜਾਣਾ ਚਾਹੀਦਾ ਉੱਥੇ ਬਾਰ ਬਾਰ ਸਭ ਤੋਂ ਵੱਡੀ ਗੱਲ ਇਹ ਹੁੰਦੀ ਕਿ ਇੱਜ਼ਤ ਤੋਂ ਵੱਧ ਕੇ ਕਿਸੇ ਲਈ ਕੁਛ ਨਹੀਂ ਹੁੰਦਾ ਅਤੇ ਜਦ ਕੋਈ ਸਾਹਮਣੇ ਵਾਲਾ ਪਰਸਨ ਇੱਕ ਵਾਰ ਨਹੀਂ ਦੋ ਵਾਰ ਨਹੀਂ ਬਾਰ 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 ਇੱਕੋ ਗੱਲ ਨੂੰ ਪਿੰਚ ਕਰਕੇ ਤੁਹਾਨੂੰ ਹਰਟ ਕਰਨ ਦੀ ਕੋਸ਼ਿਸ਼ ਕਰਦਾ ਤਾਂ ਇੱਕ ਵਾਰੀ ਤਾਂ ਬੰਦਾ ਭਾਵੇਂ ਜਿੰਨਾ ਮਰਜ਼ੀ ਆਪਣੇ ਆਪ ਨੂੰ ਸਟਰੋਂਗ ਰੱਖਣ ਦੀ ਕੋਸ਼ਿਸ਼ ਕਰੇ ਇੱਕ ਵਾਰੀ ਤਾਂ ਉਹ ਬੋਲਦਾ ਹੀ ਹੈ ਉੱਥੇ ਜਾ ਕੇ ਬਸ ਉਹੀ ਚੀਜ਼ਾਂ ਹੁੰਦੀਆਂ ਕੰਟਰੋਵਰਸੀਸ ਤਾਂ ਹੀ ਕ੍ਰੀਏਟ ਹੁੰਦੀ ਜਦੋਂ ਅਸੀਂ 10 ਵਾਰੀ ਸੁਣ ਕੇ ਇੱਕ ਵਾਰੀ ਬੋਲ ਪੈਂਦੇ ਹਾਂ ਮੈਮ ਤੁਹਾਡੇ ਨਾਲ ਸਪੈਸ਼ਲੀ ਇੱਕ ਗੱਲ ਕਰਨਾ ਚਾਹਾਂਗੇ ਕਿ ਜਦੋਂ ਕੁੱਲੜ ਪੀਜ਼ਾ ਸਟਾਰਟ ਹੋਇਆ ਸੀ ਤੁਹਾਡੀ ਮੈਰਿਜ ਨੂੰ ਅਜੇ ਕੁਝ ਸਮਾਂ ਹੋਇਆ ਸੀਗਾ ਅਤੇ ਹੁਣ ਤੁਹਾਡੇ ਹਸਬੈਂਡ ਇੱਕ ਚੰਗਾ ਸਾਥ ਜਾਂ ਫਿਰ ਤੁਹਾਡਾ ਉਹਨਾਂ ਨੂੰ ਚੰਗਾ ਸਾਥ ਕਿ ਤੁਸੀਂ ਅੱਜ ਇਸ ਮੁਕਾਮ 'ਤੇ ਪਹੁੰਚੇ ਹੋ ਕਦੀ ਸੋਚਿਆ ਸੀ ਕਿ ਇਹ ਚੀਜ਼ਾਂ ਵੀ ਹੋਣ ਨਹੀਂ ਬਿਲਕੁਲ ਨਹੀਂ ਕਿਉਂਕਿ ਮੇਰਾ ਸ਼ੁਰੂ ਤੋਂ ਹੀ ਆਏ ਸੀਗਾ ਕਿਉਂਕਿ ਮੈਂ ਐਜੂਕੇਸ਼ਨ ਇੱਦਾਂ ਦੀ ਲਈ ਸੀ ਪੋਸਟ ਗ੍ਰੈਜੂਏਸ਼ਨ ਕੀਤੀ ਮੈਨੂੰ ਸ਼ੁਰੂ ਤੋਂ ਇਹ ਸੀਗਾ ਜੋਬ ਕਰਨੀ ਹੈ ਜੋਬ ਲੈ ਕੇ ਇੱਕ ਅੱਛੇ ਲੈਵਲ 'ਤੇ ਮਤਲਬ ਇੱਕ ਅੱਛੀ ਪੋਸਟ ਲੈਣੀ ਹੈ ਬਸ ਸ਼ੁਰੂ ਤੋਂ ਆਈ ਸੀਗਾ ਬਟ
ਭਾਵੇਂ ਸੂਈ ਵਾਲੇ ਨੱਕੇ 'ਚੋਂ ਨੰਘਾ ਲੈ ਅਤੇ ਬੰਦਾ ਜਦੋਂ ਨੰਘਣਾ ਚਾਹੇ ਉਹਦੀ ਚਾਹ ਹੋਵੇ ਤਾਂ ਉਹ ਸੂਈ ਵਾਲੇ ਨੱਕੇ 'ਚੋਂ ਵੀ ਲੰਘ ਜਾਂਦਾ ਅਤੇ ਪਰਮਾਤਮਾ ਦਾ ਹੱਥ ਰਵੇ ਤਾਂ ਬੰਦਾ ਜ਼ਰੂਰ ਅੱਗੇ ਵੱਧਦਾ। ਬਸ ਇੱਕੋ ਹੀ ਚੀਜ਼ ਹੈ, ਅਸੀਂ ਹਮੇਸ਼ਾ ਪੋਜ਼ਿਟਿਵਿਟੀ ਨਾਲ ਚੱਲਦੇ ਹਾਂ ਅਤੇ ਸਾਨੂੰ ਇਹੀ ਹੁੰਦਾ ਕਿ ਕੋਈ ਵੀ ਪਰਸਨ ਜੋ ਸਾਡੀ ਵੀਡੀਓਜ਼ ਦੇਖ ਰਿਹਾ ਹੋ ਸਕਦਾ ਸ਼ਾਇਦ ਮੇਰੇ ਵੱਲ ਦੇਖ ਕੇ ਬਾਹਰ ਜਾਣ ਤੋਂ ਰੁਕ ਜਾਣ ਅਤੇ ਇੱਥੇ ਆ ਕੇ ਕੁਛ ਨਾ ਕੁਛ ਕਰਨ। ਅਸੀਂ ਵੀ ਦੇਖੋ ਅਸੀਂ ਚਾਹੁੰਦੇ ਅਤੇ ਜਾ ਸਕਦੇ ਸੀ ਹੁਣ ਬਾਹਰ, ਪਹਿਲੇ ਮੇਰੇ ਕੋਲ ਚਲੋ ਨਹੀਂ ਸੀ ਹੁੰਦਾ ਸੀਗਾ, ਹਿੰਮਤ ਨਹੀਂ ਪੈਂਦੀ ਸੀ ਬਾਹਰ ਜਾਣ ਦੀ, ਬਟ ਹੁਣ ਸਾਨੂੰ ਔਫਰਸ ਵੀ ਆਏ, ਸਪੋਂਸਰਸ ਵੀ ਕਾਫੀ ਆਏ ਹੈ ਬਾਹਰ ਦੇ ਲਈ, ਬਟ ਅਸੀਂ ਸਿਰਫ ਇਹੀ ਹੈ ਕਿ ਅਗਰ ਕਿਤੇ ਜਾਂਦੇ ਵੀ ਹਾਂ ਤਾਂ ਸਿਰਫ ਘੁੰਮਣ ਫਿਰਨ ਦਾ ਪਲਾਨ ਕਰੀਦਾ ਵੀ ਹਨ ਥੋੜ੍ਹੀ ਦੇਰ ਜਾ ਕੇ, ਬਟ ਇਹ ਕਿ ਪੰਜਾਬ ਦੇ ਵਿੱਚ ਅੱਜ ਤੱਕ ਨਾ ਤਾਂ ਕੋਈ ਕੰਪਨੀ ਹੈ ਨਾ ਕੋਈ MNC ਕੰਪਨੀ ਜਿਹਦੇ ਕਰਕੇ ਇਹਨਾਂ ਨੇ ਚੀਜ਼ਾਂ ਫੇਸ ਕੀਤੀਆਂ, ਤਾਂ ਮੈਨੂੰ ਇਹ ਹੈ ਕਿ ਇੱਥੇ ਕੁਛ ਨਹੀਂ ਹੈਗਾ, ਪੰਜਾਬ ਨੂੰ ਆਪਾਂ ਸੰਭਾਲੀਏ, ਪੰਜਾਬ ਦੇ ਵਿੱਚ ਅਗਰ ਅਸੀਂ ਬਿਜ਼ਨਸ ਲੈ ਕੇ ਆਵਾਂਗੇ ਤਾਂ ਮੈਨੂੰ ਇਹ ਕਿ ਬੈਸਟ ਹੈ ਪੰਜਾਬ ਤੋਂ ਬਿਜ਼ਨਸ ਬਾਹਰ ਤੱਕ ਜਾਏ। ਕੁਲੜ ਪੀਜ਼ਾ ਹਜੇ ਸਿਰਫ ਨੈਸ਼ਨਲ ਹੈ, ਤਾਂ ਤੁਸੀਂ ਖੁਦ ਕਿਹਾ ਕਿ ਤੁਹਾਨੂੰ ਬਾਹਰੋਂ ਕਾਫੀ ਓਪਰਚੁਨਿਟੀਜ਼ ਮਿਲੀਆਂ ਕਿ ਤੁਸੀਂ ਬਾਹਰ ਜਾਓ, ਤੇ ਕਦੀ ਸੋਚਿਆ ਨਹੀਂ ਕਿ ਕੁਲੜ ਪੀਜ਼ਾ ਨੂੰ ਇੰਟਰਨੈਸ਼ਨਲ ਬਣਾਇਆ ਜਾਵੇ, ਬਾਹਰ ਵੀ ਇੱਕ ਅੱਧੀ ਫਰੈਂਚਾਈਜ਼ੀ ਇਹਦੀ ਖੋਲੀ ਜਾਵੇ? ਜੀ ਬਿਲਕੁਲ, ਮੇਰਾ ਮਨ ਸਾਡਾ ਜਿਸ ਦਿਨ ਇਹ ਚੀਜ਼ਾਂ ਅਸੀਂ ਕੁਲੜ ਪੀਜ਼ਾ ਸਟਾਰਟ ਕੀਤਾ ਸੀ ਨਾ, ਉਸ ਤੋਂ ਪਹਿਲੇ ਵਿਜ਼ਨ, ਹਾਲਾਂਕਿ ਉਦੋਂ ਸਾਡੇ ਕੋਲ ਕੋਈ ਡਿਫਰੈਂਟ ਆਈਟਮ ਨਹੀਂ ਸੀ, ਕੁਦਰਤ ਦੀ ਦੇਣ ਹੈ ਕੁਲੜ ਪੀਜ਼ਾ, ਹੈ ਨਾ, ਅਤੇ ਉਸ ਤੋਂ ਪਹਿਲੇ ਸਾਡਾ ਸ਼ੁਰੂ ਤੋਂ ਅਸੀਂ ਡਿਸਕਸ ਕਰਦੇ ਰਹਿੰਦੇ ਸੀਗੇ ਕਿ ਯਾਰ ਇਹ ਐਡੇ ਵੱਡੇ ਵੱਡੇ ਬ੍ਰਾਂਡਸ ਨੇ, ਅਸੀਂ ਆਪਾਂ ਲੈ ਲਈਏ ਜਿੱਦਾਂ ਹੁਣ ਅੰਬਾਨੀ ਜੀ ਹੋ ਗਏ ਜਾਂ ਹੋਰ ਵੀ ਕਿੰਨੇ ਵੱਡੇ ਵੱਡੇ ਆਪਣਾ ਬਿਜ਼ਨਸਮੈਨ ਨੇ, ਸੋਚਦੇ ਸੀਗੇ ਕਿ ਯਾਰ ਸ਼ੁਰੂ ਇਹਨਾਂ ਨੇ ਵੀ ਜ਼ੀਰੋ ਤੋਂ ਕੀਤਾ ਤਾਂ ਯਾਰ ਅਸੀਂ ਵੀ ਜ਼ੀਰੋ ਤੋਂ ਕਰ ਰਹੇ ਹਾਂ, ਬਟ ਚਾਹ ਸਾਡੀ ਉੱਥੇ ਤੱਕ ਹੀ ਹੈ ਕਿ ਅਸੀਂ ਉੱਥੇ ਤੱਕ ਜਾਣ ਦੀ ਸੋਚ ਰੱਖਦੇ ਹਾਂ, ਅਤੇ ਕਹਿੰਦੇ ਜਦੋਂ ਬੰਦਾ ਸੋਚ ਰੱਖਦਾ ਨਾ ਤਾਂ ਪਰਮਾਤਮਾ ਅੱਜ ਨਹੀਂ ਕੱਲ੍ਹ ਨਹੀਂ ਸਲੋਲੀ ਸਲੋਲੀ ਤੁਹਾਨੂੰ ਥੋੜ੍ਹਾ ਜਿਹਾ ਉਸ ਰਸਤੇ ਵੱਲ ਤੋਰ ਜ਼ਰੂਰ ਦਿੰਦਾ, ਭੁੱਲੇ ਪੁੱਟ ਕੇ ਡਿੱਗਦੇ ਡਿੱਗਦੇ ਰਸਤੇ 'ਤੇ ਤੁਸੀਂ ਆਉਂਦੇ ਜ਼ਰੂਰ ਹੋ। ਖੁਦ ਗੱਲ ਕੀਤੀ ਕਿ ਅਸੀਂ ਮਤਲਬ ਕਿ ਲੋਕਾਂ ਦਾ ਰਿਸਪੋਂਸ ਤੁਹਾਨੂੰ ਕਾਫੀ ਅੱਛਾ ਮਿਲ ਰਿਹਾ, ਕਿਉਂਕਿ ਹੁਣ ਤੁਸੀਂ ਖੁਦ ਕਿਹਾ ਕਿ ਫਰੈਂਚਾਈਜ਼ ਖੋਲਣੀਆਂ ਨੇ ਅਲੱਗ ਅਲੱਗ ਜਗ੍ਹਾ 'ਤੇ, ਹੁਣ ਤੱਕ ਕਿਸੇ ਨੇ ਤੁਹਾਡੇ ਨਾਲ ਕੰਟੈਕਟ ਕੀਤਾ ਕਿ ਕੋਈ ਇਸ ਸ਼ਹਿਰ ਦੇ ਵਿੱਚ ਆਓ ਅਸੀਂ ਤੁਹਾਡਾ ਸਾਥ ਦੇਵਾਂਗੇ? ਕਿ ਗੱਲ ਦੱਸਾਂ, ਅੱਜ ਤੋਂ 3 ਮਹੀਨੇ ਪਹਿਲੇ ਅਸੀਂ ਦੋਨਾਂ ਨੇ ਨਾ ਇੱਕ ਪੋਸਟ ਕ੍ਰੀਏਟ ਕੀਤੀ ਸੀਗੀ, ਇੱਕ ਸਿੰਪਲ ਜਿਹੇ ਅਕਾਊਂਟ 'ਤੇ ਪਾਏ ਸੀ, ਅਤੇ ਉਹਦੇ ਉੱਤੇ ਅਸੀਂ ਪੋਸਟ ਪਾਏ ਸੀ, ਤੁਸੀਂ ਮੰਨੋਗੇ ਮੈਨੂੰ ਫਰੈਂਚਾਈਜ਼ੀ ਔਫਰਸ ਲਈ, ਉਸ ਟਾਈਮ ਮੇਰੇ ਕੋਲ ਟੀਮ ਨਹੀਂ ਸੀ, ਕੁਛ ਨਹੀਂ, ਸਿਰਫ ਉੱਧਰ ਦਾ ਕਾਊਂਟਰ ਸੀਗਾ, ਅਤੇ ਮੇਰੇ ਕੋਲ ਕੋਈ ਪਲਾਨ ਵੀ ਨਹੀਂ ਸੀ ਉਸ ਟਾਈਮ ਫਰੈਂਚਾਈਜ਼ੀ ਲਈ, ਕਿਉਂਕਿ ਮੈਂ ਉਸ ਚੀਜ਼ ਨੂੰ ਮਤਲਬ ਉਹਦੇ 'ਤੇ ਸਟੱਡੀ ਨਹੀਂ ਕੀਤੀ ਸੀਗੀ, ਜਸਟ ਉੱਦਾਂ ਹੀ ਇੱਕ ਆਪਸ਼ਨ ਪਾਈ ਟਰਾਇਲ ਲੈਣ ਲਈ ਕਿ ਲੋਕਾਂ ਦਾ ਕੀ ਰਿਸਪੋਂਸ ਹੁੰਦਾ, ਵਿਸ਼ਾਖਾਪਟਨਮ, ਨਾਗਪੁਰ, ਉਹ ਪਤਾ ਨਹੀਂ ਬੋਂਬੇ, ਸਾਡੇ ਸਟੇਟਸ ਔਰ ਸਿਟੀਜ਼ ਜਿਹਦਾ ਅਸੀਂ ਨਾਮ ਵੀ ਨਹੀਂ ਸੁਣੇ ਸੀ, ਉੱਥੋਂ ਉੱਥੋਂ ਸਾਡੇ ਕੋਲ ਆਫਰ ਆਈ ਕਿ ਅਸੀਂ ਵੀ ਫਰੈਂਚਾਈਜ਼ੀ ਲੈਣਾ ਚਾਹੁੰਦੇ ਹਾਂ। ਉਸ ਸਮੇਂ ਕਿਹੋ ਜਿਹਾ ਫੀਲ ਹੋਇਆ ਜਦੋਂ ਤੁਹਾਨੂੰ ਇੰਨਾ ਵਧੀਆ ਰਿਸਪੋਂਸ? ਬਿਲਕੁਲ, ਰਿਸਪੋਂਸ ਤਾਂ ਤੁਹਾਨੂੰ ਪਤਾ ਹੈ ਕਿ ਸਾਨੂੰ ਸ਼ੁਰੂ ਤੋਂ ਹੀ ਇਹ ਹੁੰਦਾ ਕਿ ਯਾਰ ਸ਼ੁਕਰ ਹੈ ਰੱਬ ਦਾ ਕਿ ਸਾਡੇ ਦੇਸ਼ ਦੇ ਵਿੱਚ, ਸਾਡੇ ਇੰਡੀਆ ਦੇ ਵਿੱਚ ਘੱਟੋ ਘੱਟ ਇਹ ਚੀਜ਼ ਹੈ ਕਿ ਲੋਕ ਮਿਹਨਤ ਕਰਨ ਵਾਲੇ ਨੂੰ ਅੱਜ ਵੀ ਸਪੋਰਟ ਕਰਦੇ ਆ। ਜੇ ਸਾਨੂੰ ਸਾਡਾ ਇੰਡੀਆ, ਸਾਡਾ ਪੰਜਾਬ ਸਪੋਰਟ ਨਾ ਕਰੇ ਨਾ ਤਾਂ ਸ਼ਾਇਦ ਅਸੀਂ ਵੀ ਅੱਜ ਕਿਤੇ ਨੁੱਕਰ 'ਤੇ ਹੁਣ ਵੀ ਖੜੇ ਹੁੰਦੇ। ਇਹ ਖਿਆਲ ਮਨ 'ਚ ਕਿਵੇਂ ਆਇਆ ਕਿ ਕਿਉਂਕਿ ਜੇਕਰ ਗੱਲ ਕਰੀਏ ਨਵੇਂ ਰੈਸਟੋਰੈਂਟ ਦੀ ਤਾਂ ਕੁਝ ਹੀ ਦੂਰੀ ਦੇ ਵਿੱਚ ਹੈ, ਸਭ ਤੋਂ ਪਹਿਲਾਂ ਕਸਟਮਰਸ ਨੂੰ ਦੱਸ ਦਈਏ ਕਿ ਤੁਹਾਨੂੰ ਬਿਲਕੁਲ ਵੀ ਖੱਜਲ ਹੋਣ ਦੀ ਲੋੜ ਨਹੀਂ ਕਿ ਕਿੱਥੇ ਲੱਭਣ ਜਾਈਏ ਕੁਲੜ ਪੀਜ਼ਾ ਵਾਲਿਆਂ ਨੂੰ, ਉਹ ਇੱਥੇ ਹੀ ਨੇ ਕੁਝ ਹੀ ਕਦਮਾਂ ਦੀ ਦੂਰੀ ਦੇ ਉੱਤੇ ਦੂਸਰਾ ਨਵਾਂ ਰੈਸਟੋਰੈਂਟ ਜਿਹੜਾ ਹੈ ਉਹ ਖੁੱਲ੍ਹਿਆ, ਇਹ ਦਿਮਾਗ ਦੇ ਵਿੱਚ ਕਿਵੇਂ ਆਇਆ ਕਿ ਇੱਥੇ ਇਸੇ ਜਗ੍ਹਾ ਦੇ ਵਿੱਚ ਖੋਲ੍ਹਣਾ ਹੈ ਔਰ ਕਸਟਮਰ? ਐਕਚੁਅਲ ਦੇ ਵਿੱਚ ਨਾ ਇੱਥੇ ਜਿੱਦਾਂ ਹੁਣ ਕਸਟਮਰ ਸੀਗੇ ਸਾਰੇ ਉੱਥੇ ਆ ਰਹੇ ਸੀਗੇ ਅਤੇ ਸਰਵਿਸ ਦੀ ਬੜੀ ਦਿੱਕਤ ਆਉਂਦੀ ਸੀਗੀ, ਸਰਵਿਸ ਕਰਕੇ ਜਿੱਦਾਂ ਹੁਣ ਇਹ ਵੀ ਬਾਹਰ ਖੜ੍ਹੇ ਹੁੰਦੇ ਆ ਤਾਂ ਇਹ ਦੱਸਣਗੇ ਤੁਹਾਨੂੰ ਸਿਚੁਏਸ਼ਨ ਕੀ ਫੇਸ ਹੁੰਦੀਆਂ ਸੀ? ਨਹੀਂ, ਕਸਟਮਰਸ ਦੀ ਗੱਲ ਕਰੀਏ ਤਾਂ ਸਭ ਤੋਂ ਪਹਿਲਾਂ ਸਾਡੇ ਕੋਲ ਸਿਰਫ ਜਲੰਧਰ ਦੇ ਕਸਟਮਰ ਨਹੀਂ ਸੀ, ਸਾਡੇ ਕੋਲ 80% ਕਸਟਮਰਸ ਆਊਟ ਆਫ ਸਿਟੀ ਦੇ ਸੀਗੇ, ਆਊਟ ਆਫ ਸਟੇਟ ਦੇ ਸੀਗੇ। ਸੋ ਸਾਨੂੰ ਵੀ ਇਹ ਹੁੰਦਾ ਸੀ ਕਿ ਜਿਹੜਾ ਕਸਟਮਰ ਸਾਨੂੰ ਦੂਰੋਂ ਮਿਲਣ ਆ ਰਿਹਾ ਹੈ ਅਤੇ ਉਹਨਾਂ ਲਈ ਆਪਾਂ ਕੁਛ ਬੈਟਰ ਕਰੀਏ, ਉਹਨਾਂ ਨੂੰ ਕੁਛ ਦੇ ਸਕੀਏ, ਕਿਉਂਕਿ ਉਹ ਇੰਨਾ ਪਿਆਰ ਸਾਨੂੰ ਦਿੰਦੇ, ਬਦਲੇ 'ਚ ਅਸੀਂ ਵੀ ਕੁਛ ਉਹਨਾਂ ਨੂੰ ਅੱਛਾ ਦੇ ਸਕੀਏ। ਫਿਰ ਆਪਾਂ ਨੇੜੇ ਤਾਂ ਲਿਆ ਤਾਂ ਕਿ ਕਸਟਮਰ ਨੂੰ ਬਾਅਦ 'ਚੋਂ ਖੇਚਲ ਨਾ ਹੋਵੇ ਕਿ ਤਾਂ ਮਤਲਬ ਹੁਣ ਸ਼ਿਫਟ ਹੋ ਗਏ ਨੇ, ਹੁਣ ਆਪਾਂ ਕਿੱਦਾਂ ਜਾਈਏ। ਸੋ ਇਸ ਕਰਕੇ ਨੇੜੇ ਲਿਆ ਕਿ ਕੁੱਲੜ ਪੀਜ਼ਾ ਸਾਹਮਣੇ ਦਿਖ ਜਾਏਗਾ ਜੀ, ਇੱਥੇ ਹੀ ਆ, ਕਿਤੇ ਨਹੀਂ ਗਏ, ਤੁਹਾਡੇ ਨਾਲ ਹੀ ਆ। ਐਕਚੁਅਲ ਦੇ ਵਿੱਚ ਨਾ ਜੋ ਸਰਵਿਸ ਅਸੀਂ ਪਹਿਲੇ ਨਹੀਂ ਦੇ ਪਾ ਰਹੇ ਸੀਗੇ ਕੁਛ ਰੀਜ਼ਨ ਕਰਕੇ, ਪਹਿਲੇ ਕੋਈ ਸ਼ੋਪ ਵੀ ਨਹੀਂ ਨੇੜੇ ਤੇੜੇ ਮਿਲ ਰਹੀ ਸੀਗੀ, ਦੈਨ ਅਸੀਂ ਜੋ ਸਰਵਿਸ ਦੇਣਾ ਚਾਹੁੰਦੇ ਸੀ ਅਸੀਂ ਖੁਦ ਕੰਫਰਟੇਬਲ ਨਹੀਂ ਸੀਗਾ ਕਿ ਯਾਰ ਸਾਨੂੰ ਇੰਨਾ ਪਿਆਰ ਮਿਲਿਆ ਬਟ ਕੀ ਅਸੀਂ ਉਹਨਾਂ ਪਿਆਰ ਵਾਪਸ ਦੇ ਪਾ ਰਹੇ ਹਾਂ, ਕਿਉਂਕਿ ਕਹਿੰਦੇ ਨਾ ਪਿਆਰ ਵੰਡੋ ਅਤੇ ਪਿਆਰ ਵੱਧ ਕੇ ਮਿਲਦਾ, ਅਤੇ ਅਸੀਂ ਉਹ ਚੀਜ਼ ਨਹੀਂ ਕਰ ਪਾ ਰਹੇ ਸੀਗੇ। ਦੈਨ ਉਹ ਚੀਜ਼ ਦਾ ਹੁਣ ਇੱਕ ਡ੍ਰੀਮ ਪ੍ਰੋਜੈਕਟ ਸੀ, ਅਸੀਂ ਫਸਟ ਡ੍ਰੀਮ ਪ੍ਰੋਜੈਕਟ ਸਟਾਰਟ ਕੀਤਾ, ਬਿਲਕੁਲ ਨੇੜੇ ਕੀਤਾ ਤਾਂ ਕਿ ਇੱਕ ਵਿਜ਼ਨ ਕਲੀਅਰ ਹੋ ਜਾਵੇ ਸਭ ਨੂੰ ਕਿ ਐਕਚੁਅਲ ਦੇ ਵਿੱਚ ਅੱਗੇ ਹੋਰ ਕੀ ਕਰਨ ਵਾਲੇ ਹਾਂ। ਜੇਕਰ ਗੱਲ ਕਰੀਏ ਸਟਾਰਸ ਦੀ ਤਾਂ ਕਾਫੀ ਸਟਾਰਸ ਆਪਣੀਆਂ ਵੱਖ ਵੱਖ ਫਿਲਮਾਂ ਦੀ ਪ੍ਰਮੋਸ਼ਨ ਦੇ ਲਈ ਜਾਂ ਫਿਰ ਸੌਂਗਸ ਦੀ ਪ੍ਰਮੋਸ਼ਨ ਦੇ ਲਈ ਵੀ ਕੁਲੜ ਪੀਜ਼ਾ ਪਹੁੰਚਦੇ ਨੇ, ਉੱਥੇ ਉਹਨਾਂ ਨੂੰ ਵੀ ਕਾਫੀ ਅਨਕੰਫਰਟੇਬਲ ਮਹਿਸੂਸ ਹੁੰਦਾ ਸੀ ਕਿਉਂਕਿ ਜਗ੍ਹਾ ਜਿਹੜੀ ਸੀ ਕਾਫੀ ਕੰਜਸਟਡ ਸੀਗੀ, ਅਤੇ ਹੁਣ ਉਸ ਚੀਜ਼ ਦੇ ਲਈ ਵੀ ਕੁਛ ਨਵਾਂ ਸੋਚਿਆ ਕਿ ਉਹ ਜਦੋਂ ਆਉਣ ਉਹਦੇ ਲਈ ਅਸੀਂ
ਅਤੇ ਆਪਾਂ ਕੁਛ ਨਾ ਕੁਛ ਇੱਦਾਂ ਦਾ ਜ਼ਰੂਰ ਪਲੈਨ ਕਰਾਂਗੇ ਤਾਂ ਕਿ ਉਹ ਆਉਣ 'ਤੇ ਉਹਨਾਂ ਨੂੰ ਖੁਸ਼ੀ ਹੋਏ ਕਿ ਯਾਰ ਅਸੀਂ ਵਾਕਈ ਕਿਤੇ ਜਾ ਕੇ ਆਏ ਹਾਂ ਐਂਡ ਮੈਨੂੰ ਉਹਦੇ ਨਾਲ ਇਹ ਹੁੰਦਾ ਕਿ ਉਹ ਮੇਰੇ ਕੋਲ ਆਏ ਇਸ ਗੱਲ ਦੀ ਤਾਂ ਖੁਸ਼ੀ ਰਹਿੰਦੀ ਹੈ ਬਟ ਉਹਦੇ ਨਾਲ ਸ਼ਾਇਦ ਮੇਰੇ ਹਿਸਾਬ ਨਾਲ 100 ਦੇ ਵਿੱਚੋਂ ਕੋਈ ਇੱਕ ਇਨਸਾਨ ਦੇਖੇ ਕਿ ਜੇ ਅਗਰ ਇੱਕ ਇਨਸਾਨ ਕਾਊਂਟਰ ਤੋਂ ਮਿਹਨਤ ਕਰਕੇ ਇੱਥੇ ਤੱਕ ਜਾ ਸਕਦਾ ਤਾਂ ਮੈਂ ਕਿਉਂ ਨਹੀਂ ਜਾ ਸਕਦਾ ਅਗਰ ਤੁਸੀਂ ਘਰ ਬੈਠੇ ਕੁਛ ਨਾ ਕੁਛ ਕਰੋ ਸਿਰਫ ਇਹ ਨਹੀਂ ਕਿ ਯਾਰ 10ਵੀਂ ਹੋ ਗਈ ਅਤੇ ਹੁਣ ਯਾਰ ਆਪਾਂ ਆਈਲਸ ਕਿੱਥੋਂ ਕਰਨੀ ਹੈ ਇਹ ਨਾ ਸੋਚਣ ਉਹਨਾਂ ਨੂੰ ਇਹ ਹੋਵੇ ਕਿ ਯਾਰ ਮੈਂ ਇਹ ਦੇਖਾਂ ਕਿ ਮੈਂ ਕੰਮ ਕੀ ਕਰਨਾ ਹੁਣ ਕੰਮ ਬਾਰੇ ਸੋਚਣ ਐਂਡ ਮੇਰਾ ਬਸ ਇਹੀ ਹੈ ਕਿ ਪੰਜਾਬ ਨੂੰ ਕੰਮ ਵਾਲੇ ਪਾਸੇ ਲਾਇਆ ਜਾਏ ਹੁਣ ਕਾਫੀ ਸਿਲੇਬਸ ਤੁਹਾਡੇ ਨਾਲ ਕੰਟੈਕਟ ਵਿੱਚ ਵੀ ਨੇ ਉਹਨਾਂ ਵੱਲੋਂ ਤੁਹਾਨੂੰ ਕੋਈ ਮੈਸੇਜਸ ਆਏ ਹੋਣ ਨਵੇਂ ਓਪਨਿੰਗ ਸਾਰਿਆਂ ਵੱਲੋਂ ਸਾਨੂੰ ਬਹੁਤ ਸਪੋਰਟ ਮਿਲੀ ਹੈ ਬਲੈਸਿੰਗਸ ਮਿਲੀ ਹੈ ਸਾਰਿਆਂ ਵੱਲੋਂ ਅਸੀਂ ਸਾਰਿਆਂ ਦੀ ਵੀਡੀਓਜ਼ ਆਪਣੇ ਸੋਸ਼ਲ ਮੀਡੀਆ ਹੈਂਡਲ 'ਤੇ ਪਾਈ ਵੀ ਹੈ ਸੋ ਮੈਂ ਤਾਂ ਸੀਰੀਅਸਲੀ ਮਤਲਬ ਬਹੁਤ ਕਦੇ ਕਦੇ ਤਾਂ ਨਾ ਗੂਜ਼ਬੰਪਸ ਆ ਜਾਂਦੇ ਦੇਖ ਕੇ ਕਿ ਕਦੇ ਨਹੀਂ ਸੋਚਿਆ ਸੀ ਕਿ ਇਸ ਮੁਕਾਮ ਤੱਕ ਪਹੁੰਚ ਜਾਂਗੇ ਸੋ ਸਾਰਿਆਂ ਦਾ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ ਹੈ ਇਸ ਲਈ ਸਭ ਤੋਂ ਵੱਡੀ ਗੱਲ ਹੈ ਕਿ ਮਿਹਨਤ ਔਰ ਇਮਾਨਦਾਰੀ ਆਪਣਾ ਇੱਕ ਮਕਸਦ ਬਣਾ ਕੇ ਚੱਲੋ ਅਤੇ ਲਾਈਫ 'ਚ ਤੁਸੀਂ ਸਭ ਕੁਛ ਹਾਸਿਲ ਕਰ ਸਕਦੇ ਤੁਸੀਂ ਜੇ ਸਹੀ ਹੋ ਨਾ ਜੇ ਤੁਸੀਂ ਸੱਚੇ ਹੋ ਤੁਹਾਡੀ ਨੀਅਤ ਸਾਫ਼ ਹੈ ਦੁਨੀਆ ਕੁਛ ਵੀ ਕਹੇ ਇੱਕੋ ਗੱਲ ਹੈ ਕਿ ਤੁਸੀਂ ਲੱਗੇ ਰਹੋ ਕੁਛ ਨਹੀਂ ਹੁੰਦਾ ਕਦੇ ਨਾ ਕਦੇ ਤੁਸੀਂ ਆਪਣੇ ਮੁਕਾਮ 'ਤੇ ਜ਼ਰੂਰ ਪਹੁੰਚੋਗੇ ਭਾਵੇਂ ਟ੍ਰੋਲਰ ਜਿੰਨਾ ਮਰਜ਼ੀ ਟ੍ਰੋਲ ਕਰਦੇ ਰਹਿਣ ਕੋਈ ਇਸ ਚੀਜ਼ ਦਾ ਫਰਕ ਨਹੀਂ ਗੱਲ ਹੀ ਨਹੀਂ ਕਰਦੇ ਸੀ ਉਹ ਨੈਗੇਟਿਵ ਹੋ ਰਿਹਾ ਪਤਾ ਕੀ ਹੈ ਜਦੋਂ ਕੋਈ ਨੈਗੇਟਿਵ ਕਮੈਂਟਸ ਕਰਦਾ ਹੈ ਜਾਂ ਨੈਗੇਟਿਵ ਵੀਡੀਓਜ਼ ਪਾਉਂਦੇ ਆ ਕੁਛ ਵੀ ਹੈ ਨਾ ਉਹਨਾਂ ਦੇ ਆਲੇ ਦੁਆਲੇ ਨੈਗੇਟਿਵ ਹੋ ਰਿਹਾ ਉਹਨਾਂ ਨੇ ਸਿਰਫ ਉਹ ਨੈਗੇਟਿਵਿਟੀ ਦੇਖਣੀ ਉਹ ਉਸੇ ਓਰੇ 'ਚ ਘਿਰੇ ਰਹਿੰਦੇ ਆ ਅਤੇ ਉਹ ਨੈਗੇਟਿਵਿਟੀ ਸਪਰੈਡ ਕਰਦੇ ਆ ਐਂਡ ਘਰੇ ਬੈਠੇ ਜਿਹੜੇ ਫ੍ਰੀ ਲੋਕ ਹੈ ਮੈਂ ਇਹ ਨਹੀਂ ਕਹਿੰਦਾ ਫ੍ਰੀ ਲੋਕ ਸਾਨੂੰ ਵੀ ਦੇਖਦੇ ਆ ਉਹਨਾਂ ਨੂੰ ਨਹੀਂ ਕਹਿ ਰਿਹਾ ਬਟ ਕੁਛ ਲੋਕ ਹੁੰਦੇ ਨੇ ਤਾਂ ਸਿਰਫ ਨੈਗੇਟਿਵਿਟੀ ਹੀ ਸਪਰੈਡ ਕਰਨੀ ਹੈ ਉਹ ਨੈਗੇਟਿਵ ਓਰੇ ਵਾਲੇ ਨੈਗੇਟਿਵ ਚੀਜ਼ਾਂ ਫੈਲਾਉਂਦੇ ਔਰ ਉਹ ਨੈਗੇਟਿਵਿਟੀ ਅੱਗੇ ਤੋਂ ਅੱਗੇ ਵਾਇਰਲ ਹੁੰਦੀ ਹੈ ਤਾਂ ਇਹ ਸਾਨੂੰ ਹੁੰਦਾ ਕਿ ਅਸੀਂ ਉਸ ਨੂੰ ਇਗਨੋਰ ਕਰਦੇ ਹੋਏ ਆਪਣੀ ਪੋਜ਼ਿਟਿਵਿਟੀ ਨਾਲ ਇੱਕ ਪੋਜ਼ਿਟਿਵ ਚੀਜ਼ ਜ਼ਰੂਰ ਸ਼ੇਅਰ ਕਰੀਏ ਅਸੀਂ ਡੇਲੀ ਇੱਕ ਅੱਧੀ ਵੀਡੀਓ ਯੂਟਿਊਬ 'ਤੇ ਇੰਸਟਾ 'ਤੇ ਪਾਉਂਦੇ ਰਹੀਦਾ ਤਾਂ ਕਿ ਕੁਛ ਵੀ ਹੋ ਜਾਏ ਦੇਖੋ ਜੀ ਅਸੀਂ ਪੋਜ਼ਿਟਿਵ ਖੜ੍ਹੇ ਹਾਂ ਅੱਜ ਹਿੰਮਤ ਨਹੀਂ ਹਾਰਦੇ ਅੱਜ ਨਹੀਂ ਕੱਲ੍ਹ ਜਦੋਂ ਵੀ ਪਹੁੰਚਾਂਗੇ ਜਿਸ ਮੁਕਾਮ 'ਤੇ ਪਹੁੰਚਾਂਗੇ ਆਪਣੇ ਪੰਜਾਬ ਨੂੰ ਨਾਲ ਲੈ ਕੇ ਜਾਵਾਂਗੇ ਅਤੇ ਆਪਣੇ ਆਉਣ ਵਾਲੇ ਪ੍ਰੋਜੈਕਟਸ ਦੇ ਬਾਰੇ ਵੀ ਦੱਸੋ ਕਿ ਕੀ ਚੀਜ਼ ਜਿਹੜੀਆਂ ਨੇ ਉਹ ਤੁਸੀਂ ਆਪਣੇ ਚਾਹਣ ਵਾਲੇ ਦੀ ਲੈ ਕੇ ਆ ਰਹੇ ਹੋ ਕਿਉਂਕਿ ਇਹ ਕੁੱਲੜ ਪੀਜ਼ਾ ਤਾਂ ਚਲੋ ਇਹ ਤਾਂ ਆ ਗਿਆ ਇਸ ਦੇ ਨਾਲ ਸੌਂਗਸ ਵਗੈਰਾ 'ਤੇ ਕਿਤੇ ਤੁਸੀਂ ਕੰਮ ਕਰ ਰਹੇ ਹੋ ਜਾਂ ਫਿਰ ਕੋਈ ਵੀਡੀਓਜ਼ ਖੁਦ ਅਸੀਂ ਇੱਕ ਸਰਪ੍ਰਾਈਜ਼ ਹੈ ਅਸੀਂ ਦੱਸਣਾ ਨਹੀਂ ਚਾਹੁੰਦੇ ਇਸ ਤੋਂ ਬਾਅਦ ਇੱਕ ਹੋਰ ਸਰਪ੍ਰਾਈਜ਼ ਹੈ ਸਰਪ੍ਰਾਈਜ਼ ਹੈ ਪਹਿਲਾਂ ਇਹ ਕਲੀਅਰ ਦੇਖੋ ਪਤਾ ਕੀ ਹੈ ਇਹ ਜ਼ਿੰਦਗੀ ਹੈ ਅਤੇ ਕੋਈ ਵੀ ਇਨਸਾਨ ਕਿਤੋਂ ਵੀ ਸਿੱਖ ਕੇ ਨਹੀਂ ਆਉਂਦਾ ਇਹ ਦੁਨੀਆ ਹੀ ਸਿਖਾਉਂਦੀ ਹੈ ਦੁਨੀਆ 'ਚੋਂ ਹੀ ਸਿੱਖ ਕੇ ਬੰਦਾ ਅੱਗੇ ਵੱਧਦਾ ਅਤੇ ਉੱਥੋਂ ਹੀ ਕੁਛ ਸਿੱਖਿਆ ਅਸੀਂ ਆਪਣੇ ਕੋਲੋਂ ਅੱਗੇ ਲਿਆ ਕੇ ਰੱਖਾਂਗੇ ਪੇਸ਼ ਕਰਾਂਗੇ ਅਤੇ ਬਸ ਤੁਸੀਂ ਜੁੜੇ ਰਹੋ ਸਾਡੇ ਚੈਨਲਸ ਦੇ ਨਾਲ ਜੁੜੇ ਰਹੋ ਇਸ ਤੋਂ ਜ਼ਿਆਦਾ ਸਾਰੇ ਸਰਪ੍ਰਾਈਜ਼ ਤੁਸੀਂ ਪਹਿਲਾਂ ਹੀ ਖੁਲਵਾ ਲੈਣੇ ਆ ਸਾਡੇ ਅਤੇ ਮੈਸੇਜ ਨੂੰ ਇੱਕ ਤਾਂ ਜ਼ਰੂਰ ਬਣਦਾ ਕਿਉਂਕਿ ਆਪਣੀ ਡਿਸ਼ ਨੂੰ ਪ੍ਰਮੋਟ ਕਰਨ ਦੇ ਲਈ ਤੁਹਾਨੂੰ ਉਹਨੇ ਕਿਸੇ ਸਟਾਰ ਦੀ ਲੋੜ ਤੁਸੀਂ ਖੁਦ ਦੇ ਕਿੰਨੇ ਵੱਡੇ ਸਟਾਰ ਬਣ ਚੁੱਕੇ ਹੋ ਅਤੇ ਇੱਕ ਆਪਣੇ ਲਈ ਦਰਸ਼ਕਾਂ ਨੂੰ ਕੀ ਸੰਦੇਸ਼ ਦੇਣਾ ਚਾਹੂੰਗਾ ਸਾਡਾ ਸੰਦੇਸ਼ ਤਾਂ ਸਾਨੂੰ ਪਤਾ ਹੁਣ ਤੱਕ ਆਪਾਂ ਜਿੰਨੀਆਂ ਵੀ ਗੱਲਾਂ ਕੀਤੀਆਂ ਉਹਨਾਂ ਵਿੱਚ ਇੱਕ ਇਹੀ ਮੈਸੇਜ ਰੱਖਿਆ ਕਿ ਪਲੀਜ਼ ਪੰਜਾਬ ਨੂੰ ਬਚਾਓ ਐਕਚੁਅਲ ਦੇ ਵਿੱਚ ਤੁਸੀਂ ਮੰਨੋ ਕਿ ਮੈਂ ਥੋੜ੍ਹੇ ਦਿਨ ਪਹਿਲੇ ਇੱਕ ਯੂਟਿਊਬ 'ਤੇ ਵਲੌਗ ਸ਼ੇਅਰ ਕੀਤਾ ਸੀਗਾ ਆਲਮੋਸਟ ਸਾਡੇ ਪੰਜਾਬ 'ਚ ਨਸ਼ਾ ਪ੍ਰਮੋਟ ਹੋ ਰਿਹਾ ਇਹ ਫੈਲਾਇਆ ਜਾਂਦਾ ਗੱਲ ਨੂੰ ਸਾਡੀ ਵੀਡੀਓਜ਼ ਨੂੰ ਉਹਦੇ ਵਿੱਚ ਇਹੀ ਦਿਖਾਇਆ ਜਾਂਦਾ ਕਿ ਪੰਜਾਬ ਵਿੱਚ ਇਹ ਚੱਲ ਰਿਹਾ ਜਾਂ ਟੀਕੇ ਲਾਉਂਦੇ ਕੋਈ ਵੀਡੀਓ ਵਿਖਾ ਦਿੰਦੇ ਆ ਕੁਛ ਨਾ ਕੁਛ ਉਲਟਾ ਸਿੱਧਾ ਦਿਖਾਉਂਦੇ ਰਹਿੰਦੇ ਆ ਜੋ ਸੋਸ਼ਲ ਮੀਡੀਆ 'ਤੇ ਆਪਾਂ ਸਭ ਦੇਖਦੇ ਹਾਂ ਹੈ ਨਾ ਬਟ ਅਸਲ ਦੇ ਵਿੱਚ ਮੈਂ ਉਸ ਦਿਨ ਸਾਡੇ ਨਾ ਰਾਤ ਦੇ 1:30 ਵਜੇ ਪਏ ਸੀਗੇ 2:30 ਵਜੇ ਪਏ ਸੀ ਓਪਨਿੰਗ ਸੀ 3-4 ਦਿਨ ਨੀਚੇ ਵੀ ਆਪਣੇ ਸਰਦਾਰ ਭਰਾ ਪੰਜਾਬੀ ਭਰਾ ਜਿੰਨੇ ਵੀ ਸੀਗੇ ਕੰਮ ਕਰਨ ਲੱਗੇ ਸੀ ਕੋਈ ਪੇਂਟ ਕਰ ਰਿਹਾ ਕੋਈ ਕੁਛ ਕਰ ਰਿਹਾ ਕੋਈ ਕੁਛ ਕਰ ਰਿਹਾ ਮੈਂ ਉਹਨਾਂ ਨੂੰ ਵਿਖਾਇਆ ਮੈਂ ਕਿਹਾ ਦੇਖੋ ਜੀ ਉਸ ਵਲੌਗ ਦੇ ਵਿੱਚ ਕਿ ਆਹ ਦੇਖੋ ਪੰਜਾਬੀ ਸਾਡੇ ਰਾਤਾਂ ਨੂੰ ਜਾ ਕੇ ਮਿਹਨਤਾਂ ਵੀ ਕਰਦੇ ਨੇ ਸਵੇਰੇ ਵੀ ਸ਼ਿਫਟਾਂ ਲਾਉਂਦੇ ਨੇ ਰਾਤੀ ਵੀ ਕੰਮ ਕਰਦੇ ਨੇ ਉਹ ਇਹ ਜ਼ਰੂਰੀ ਨਹੀਂ ਕਿ ਕੈਨੇਡਾ 'ਚ ਕਰਦੇ ਆ ਪੰਜਾਬ ਵਿੱਚ ਵੀ ਬੜੇ ਹੈਗੇ ਨੇ ਤੁਸੀਂ ਸਪੋਰਟ ਕਰਨ ਵਾਲੇ ਬਣੋ ਮਿਹਨਤ ਕਰਨ ਵਾਲਿਆਂ ਨੂੰ ਉਹ ਮਿਹਨਤ ਕਰਨ ਵਾਲੇ ਜ਼ਰੂਰ ਅੱਗੇ ਆਉਣਗੇ ਇੱਕ ਗੱਲ ਮੇਰੇ ਦਿਮਾਗ ਦੇ ਵਿੱਚ ਹੋਣੀ ਹੋਣੀ ਆਈ ਆ ਆਖਿਰਕਾਰ ਇਹ ਇੰਟਰਵਿਊ ਦਾ ਲਾਸਟ ਕੁਐਸਚਨ ਸੀ ਪਰ ਫਿਰ ਵੀ ਮੇਰੇ ਦਿਮਾਗ 'ਚ ਆ ਗਿਆ ਕਾਫੀ ਲੋਕ ਤੁਹਾਡੀ ਵੀਡੀਓਜ਼ ਕਾਫੀ ਵਾਇਰਲ ਹੁੰਦੀ ਤੁਹਾਡੀ ਰੀਲਸ ਕਾਫੀ ਵਾਇਰਲ ਹੁੰਦੀਆਂ ਅਤੇ ਲੋਕ ਵੀ ਚਾਹੁੰਦੇ ਨੇ ਕਿ ਅਸੀਂ ਇੱਥੇ ਆਈਏ ਤੁਹਾਡੇ ਨਾਲ ਰੀਲਸ ਬਣਾਈਏ ਜਾਂ ਫਿਰ ਕੁੱਲੜ ਪੀਜ਼ਾ ਦੇ ਬਾਹਰ ਰੀਲ ਬਣਾਈਏ ਜਾਂ ਫਿਰ ਅੰਦਰ ਉਸ ਦੇ ਲਈ ਕੁਛ ਸਪੈਸ਼ਲ ਕੁਛ ਬਣਾਇਆ ਗਿਆ ਐਕਚੁਅਲ ਦੇ ਵਿੱਚ ਨਾ ਸੈਲਫੀ ਪੁਆਇੰਟ ਹਜੇ ਸਾਡਾ ਰੈਡੀ ਹੋ ਰਿਹਾ ਉਹ ਨੀਚੇ ਜਲਦੀ ਤਿਆਰ ਹੋ ਜਾਏਗਾ ਬਟ ਇਹ ਹੈ ਕਿ ਰੀਲਸ ਹਰ ਇੱਕ ਨਾਲ ਪੋਸੀਬਲ ਨਹੀਂ ਹੋ ਪਾਉਂਦੀਆਂ ਕਿਉਂਕਿ ਜਨਰਲੀ ਪਤਾ ਕਿ ਇਹ ਕਾਫੀ ਤਰ੍ਹਾਂ ਦੇ ਦੇਖੋ ਕੁਛ ਹੁੰਦੇ ਆ ਚਾਹਣ ਵਾਲੇ ਵੀ ਆਉਂਦੇ ਆ ਕੁਛ ਹੁੰਦੇ ਆ ਕਿ ਉਸ ਚੀਜ਼ ਤੋਂ ਬਸ ਬਾਅਦ ਦੇ ਵਿੱਚ ਉਹਨੂੰ ਨੈਗੇਟਿਵ ਵੇ ਨਾਲ ਵੀ ਸ਼ੋਅ ਕਰ ਦਿੰਦੇ ਆ ਸਭ ਤੋਂ ਵੱਡੀ ਗੱਲ ਹੈ ਕਿ ਅਸੀਂ ਆਪ ਜਿੱਦਾਂ ਹੁਣ ਰੈਸਟੋਰੈਂਟ ਹੈ ਅਤੇ ਜ਼ਿੰਮੇਵਾਰੀ ਸਾਡੀ ਹੈ ਅਸੀਂ ਸਭ ਚੀਜ਼ਾਂ ਸਟਾਫ ਦੇ ਉੱਤੇ ਵੀ ਨਹੀਂ ਛੱਡ ਸਕਦੇ ਸੋ ਜ਼ਿੰਮੇਵਾਰੀ ਸਾਡੀ ਹੈ ਸੋ ਸਾਨੂੰ ਹੀ ਉਸ ਚੀਜ਼ਾਂ ਨੂੰ ਧਿਆਨ ਰੱਖ ਕੇ ਆਪ ਹੀ ਕੰਮ ਉੱਥੇ ਕਰਨਾ ਹੀ ਪੈਣਾ ਭਾਵੇਂ ਜਿੰਨਾ ਮਰਜ਼ੀ ਬੰਦਾ ਕਹਿ ਲਏ ਕਿ ਰੈਸਟੋਰੈਂਟ ਖੋਲ੍ਹਿਆ ਬਟ ਕੰਮ ਤਾਂ ਆਪ ਹੀ ਕਰਨਾ ਪੈਣਾ ਸੋ ਕਈ ਵਾਰੀ ਕੰਮ ਦੇ ਵਿੱਚ ਇੰਨੇ ਕੁ ਬਿਜ਼ੀ ਹੁੰਦੇ ਹਾਂ ਤਾਂ
ਇਹੋ ਜਿਹੇ ਹੋਰ ਇੰਟਰਵਿਊਜ਼ ਲੈ ਕੇ ਤੁਹਾਡੇ ਨਾਲ ਜਲਦ ਹਾਜ਼ਰ ਹੋਵਾਂਗੇ। ਤਦ ਤੱਕ ਮੈਨੂੰ ਅਤੇ ਕੈਮਰਾ ਪਰਸਨ ਤਰੁਣ ਨੂੰ ਦਿਓ ਇਜਾਜ਼ਤ। ਧੰਨਵਾਦ।